ਸਿੱਧ ਦੁਰਬਾਸ ਨਪਰਿਆਏ ਸਹਾ ਟਲ ਦੁਰ ਸਿਰਿਆ ਐਸ ਸਹਿਜ ਸੁਭਾ ਦਰਸ਼ਨ ਪ੍ਰਸਿਆ ਗੁਰੂ ਗੈ ਜਨਮ ਮਰਨ ਦੁਖ ਜਾ ਵਾਹਿਗੁਰੂ ਜੀ ਧੰਨ ਧੰਨ ਗੁਰੂ ਦੀ ਮੰਗਲ ਤੁਹਾਡੀ ਮੈਂ ਆਤਮਾ ਦਸਣਾ ਗੁਰੂ ਗੋਪਾਲ ਜਗਾਇ ਸ਼ਾਂਤ ਸਹਿਜ ਰਸ ਮਨ ਉਪਜਿਓ ਸਗਲੇ ਦੁੱਖ ਪਲਾਣ ਦਾ ਪ੍ਰਸਨਾ ਤੂੰ ਗੋਪਾਲ ਹਿੰਦ ਗਾਇ ਸ਼ਾਂਤ ਸਹਿਜ ਰਸ ਮਨ ਉਪਜਿਓ ਸਗਲੇ ਦੁੱਖ ਪਲਾਣ ਦਾ ਜੋ ਮੰਗੈ ਸੋਈ ਸੋਈ ਪਾਵੈ ਸੇ ਵਰ ਕੇ ਚਰਨ ਰਸਾਇ ਜਨਮ ਮਰਨ ਦੋ ਮੁਕਤੇ ਛੁਟੈ ਭਾਜਲ ਜਗਤ ਤੁਰਾਇ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪੁਰਾਣ ਅਵਨਾਸ਼ੀ ਖੇਮ ਚਾਹੇ ਜੇ ਨਾਲ ਸਦਾ ਸਿਮਰ ਨਾਰਾਇਣ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪੁਰਾਣ ਅਵਨਾਸ਼ੀ ਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ ਸਾਰੇ ਦੁੱਖਾਂ ਦਾ ਨਾਸ ਹੋ ਸਕਦਾ ਹੈ। ਮਨੁੱਖ ਨੂੰ ਸ਼ਾਂਤ ਅਵਸਥਾ ਪ੍ਰਾਪਤ ਹੋ ਸਕਦੀ ਹੈ, ਪਰ ਹੱਸ ਖੁਸ਼ੀ ਮਿਲ ਸਕਦੀ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਸੁੱਖ ਉਤਪੰਨ ਹੋ ਸਕਦਾ ਹੈ। ਇਹ ਚੀਜ਼ਾਂ ਮਨੁੱਖ ਲੈਣ ਲਈ ਕਿਸੇ ਵੇਲੇ ਬਾਜ਼ਾਰ ਵਿੱਚ ਕੋਈ ਵੱਡਾ ਖਰੀਦਣ ਲਈ ਇੱਛਾ ਪ੍ਰਗਟ ਕਰੇ, ਜਿਹਨਾਂ ਵਿੱਚ ਇੱਕ ਵੀ ਚੀਜ਼ ਮੁੜ ਕੇ ਪ੍ਰਾਪਤ ਨਹੀਂ ਕਰ ਸਕਦਾ, ਨਾ ਸ਼ਹਿਰ ਮਿਲ ਸਕਦਾ, ਨਾ ਲੋਕਾਂ ਨੂੰ ਸ਼ਾਂਤੀ ਮਿਲ ਸਕਦੀ ਹੈ, ਨਾ ਲੋਕਾਂ ਨੂੰ ਖੁਸ਼ੀ ਮਿਲ ਸਕਦੀ ਹੈ, ਅਤੇ ਨਾ ਹੀ ਆਪਣੇ ਦੁੱਖਾਂ ਦੀ ਨਿਵਰਤੀ ਲਈ ਕੋਈ ਮਨੁੱਖ ਕਰਦੇ ਕਿ ਮੇਰਾ ਕੋਈ ਦੁੱਖ ਨਿਵਰਤ ਕਰਦੇ, ਮੇਰੇ ਦੀ ਕੀਮਤ ਅਦਾ ਕਰਦੇ ਹਾਂ। ਸਤਿਗੁਰ ਪਾਤਸ਼ਾਹ ਜੀ ਪ੍ਰਣਾਮ ਕਰਦੇ ਹਾਂ, ਕਹਿੰਦੇ ਨੇ ਤਕੀਰ ਕੀਤਾ ਜਾਣਾ ਚਾਹੀਦਾ। ਸਤਿਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਸੋਗੀ ਪੰਕਤੀ ਅੰਦਰ ਵਚਨ ਉਚਾਰਨ ਕਰਦੇ ਨੇ, ਕਹਿੰਦੇ ਨੇ ਜੋ ਮੰਗੈ ਸੋਈ ਸੋਈ ਪਾਵੈ ਸੇ ਵਰ ਕੇ ਚਰਨ ਰਸਾਇਣ। ਕਹਿੰਦੇ ਜੇ ਉਸ ਮਾਲਕ ਦੇ ਰਸਾਇਣ ਰੂਪ ਚਰਨ ਕਰੇ, ਨਿਸ਼ਚਿਤ ਕਾਲ ਵਾਹਿਗੁਰੂ ਦੀ ਜਿਹੜੀ ਬਾਣੀ ਹੈ ਉਸ ਪਰਮੇਸ਼ਰ ਦੀ ਜਿਹੜੀ ਉਸ ਨੂੰ ਜੇ ਤੂੰ ਆਪਣੇ ਹਿਰਦੇ ਅੰਦਰ ਰਸਾਉਣ, ਤੈਨੂੰ ਇੱਕ ਐਸੀ ਦਾਤ ਪ੍ਰਾਪਤ ਹੋ ਗਈ ਜਿਸ ਨੂੰ ਸਤਿਗੁਰ ਪਾਤਸ਼ਾਹ ਜੀ ਪ੍ਰਮਾਣ ਕਰਦੇ ਨੇ। ਕਹਿੰਦੇ ਨੇ ਜੋ ਮੰਗੈ ਸੋਈ ਸੋਈ ਪਾਵੈ ਸੇ ਵਰ ਕੇ ਚਰਨ ਰਸਾਇਣ, ਜਨਮ ਮਰਨ ਦੋਵੇਂ ਤੇ ਛੁਟੈ ਭਾਜਲ ਜਗਤ ਤੁਰਾਇ। ਕਿਉਂਕਿ ਮਨੁੱਖ ਦੇ ਹੱਥ 'ਚ ਨਾ ਆਪਣਾ ਜਨਮ ਹੈ ਨਾ ਹੀ ਆਪਣਾ ਮਰਨ, ਇਹ ਦੋਵੇਂ ਬਾਰੇ ਜੋ ਆਪਣੇ ਇਸ ਨੂੰ ਸਤਿਗੁਰ ਪਾਤਸ਼ਾਹ ਜੀ ਆਪਣਾ ਹੁਕਮ ਜਮਨ ਮਰਨਾ ਹੁਕਮ ਹੈ। ਇਸ ਕਰਕੇ ਜਿਹੜਾ ਹੁਕਮ ਹੋਵੇ ਉਸ ਹੁਕਮ ਨੂੰ ਅਸੀਂ ਦੇ ਵਿੱਚ ਲਾ ਸਕਦੇ ਹਾਂ,
ਉਸ ਨੂੰ ਚਲਾਉਣ ਵਾਲਾ ਹੁਕਮੀ ਹੈ, ਹੁਕਮੀ ਹੁਕਮ ਚਲਾਏ ਨਾ, ਹੁਕਮ ਚਲਾਉਣ ਵਾਲਾ ਹੁਕਮੀ ਅਕਾਲ ਵਾਹਿ ਇਸ ਕਰਕੇ ਸਾਧੂ ਪਾਤਸ਼ਾਹ ਇਸ ਨਤੀਜੇ ਤੇ ਪੁੱਜੇ ਹਾਂ, ਇਹ ਰਿਜ਼ਲਟ ਤੇ ਪਹੁੰਚੇ ਹਾਂ, ਖੋਜਦੇ ਹਾਂ ਖੋਜਦੇ ਹਾਂ ਕੀ ਨਤੀਜਾ ਹੈ ਮਹਾਰਾਜ, ਕਹਿੰਦੇ ਖੋਜਤ ਖੋਜਤ ਤੱਕ ਵਿਚਾਰੇ ਉਦਾਸ ਸੁਗੰਧ ਪਰਾਇਣ ਅਵਨਾਸ਼ੀ ਖੇਮ ਚੰਨ ਦੇ ਨਾਮ ਸਦਾ ਸ਼ਿਵ ਰਿਹਾ। ਜੇ ਤੂੰ ਉਹ ਖੁਸ਼ੀ ਚਾਹੁੰਦਾ ਖੇਮ ਕਹਿੰਦੇ ਖੁਸ਼ੀ, ਜੇ ਤੂੰ ਉਹ ਖੁਸ਼ੀ ਚਾਹੁੰਦਾ ਜਿਹੜੀ ਅਵਨਾਸ਼ੀ ਹੈ ਜਿਹੜੀ ਲਾਸ਼ ਨਾ ਹੋਵੇ, ਤਾਂ ਸਦਾ ਸਵਾਏ ਨੂੰ ਸਿਮਰ ਉਸਨੂੰ ਯਾਦ ਕਰ, ਉਸਨੂੰ ਯਾਦ ਕੀਤਾ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।